आपका आश्रम है मंगलगिरी डेरा, वहाँ के लोगों को घर गिराने के लिए नोटिस आया नगर कौंसिल की तरफ से, ये क्या मसला है? मसला ये है कि हम तो इसको एक शरारत समझते हैं, सत्य नहीं समझते, शरारत समझते बोल रहा हूँ। वो शरारत जो है ना गरीबों के पीछे कभी कोई बात ही नहीं हुई है, ना कभी, मैं 17-18-28 साल से रह रहा हूँ, कोई बात कभी निकली नहीं है। कुछ ऐसे गुंडा तत्व समझो या ऐसे करो, उन्होंने ज़बरदस्ती ये बातें बनाई है और ज़बरदस्ती बना के उसने, अभी आप एक अंदाज़ा लगाओ, इनके तो बेचारे कुटिया है, पत्र कितने की मुझे पता नहीं, लेकिन ये 5 करोड़ रुपए की जगह सामने पड़ी है। और मुझे कल आए पत्रिका देने के लिए, मैंने बोला बेटा मैं पंजाबी पढ़ा नहीं, तो पढ़ के सुनाओ। बोलता पढ़ के क्या सुनाओ, साइन करो। मैंने बोला इतने आँखें देखे तो मुझे क्या करता है, साइन करा बोलना है क्या? कौन थे, नगर कौंसिल के थे आदमी? हाँ, तो मैंने बोला इतना गुस्से से क्यों बात करते हो, मुझे बताओ। तो बोला 3 दिन में बिल्डोजर को, मैंने बोला बिल्डोजर बोलेगा ना, वही बिल्डोजर तेरे घर पे लेके आऊँगा, बात बताओ। बोले पत्र, मैंने बोला ये तो मैं नहीं लूँगा। तो ये ज़बरदस्ती फिर बीच में ये बेचारे आ गए कि ये जो ये जान के घर है ना, दोनों साइड में से टोटल खाली करा के यहाँ हम डबल हाईवे करेंगे, सीधा जाके बाहर निकले हाईवे। आपको भी नोटिस आ गया? नहीं नहीं, बदरकाली से लेके आगे तक डबल हाईवे बनाऊंगा, उस आगे पीछे जो भी उनको उनको निकालना है उसमें। लेकिन रात को आए आप अंदाज लगा, छोटी छोटी कुटिया है, गरीब एक एक आदमी बेचार रहता है, एक माई रहती है, एक उसका घर वाला रहता है, घर वाले यहाँ सब ड्यूटी में जाते हैं, मुझे पता है सभी जाते हैं, माई अकेली बेचारी होती है। अभी उनको जब टाइम 2 दिन बताया तो वो बेचारी सब रात माई आए ने रात यहाँ के सब रोने लगी। तो आप सभी लोग मिलकर भी इस बात का विरोध करते हैं? नहीं नहीं, हम तो भगवान जाने, मैंने प्रार्थना ये किया कि मुझे किसी से मतलब नहीं है, एक बात करता हूँ, मेरा मतलब मेरी माँ से है, ये रूबरू बैठी है बेटे, तो मैंने बोला उन तक मैं खबर पहुँचाता हूँ। फिर हमारे हेड ऑफ द डिपार्टमेंट हरिगिरी जी महाराज, उसने बोला माता जी कुछ क्या करती है, नहीं तो मैं प्लेन में आकर तुम्हारे CM से मिलकर जाऊँगा, 1 मिनट लगेगा मेरा, लेकिन मैं यहाँ अमित शाह सब आ रहे हैं, रहना है। और उसके बाद भी जिसने किया है, बाढ़ मेरा नहीं, बाढ़ जसी जी का भी आ, बॉबी जी का भी आ, क्योंकि कोई लोग इन्हों के घर भी काम करते आ, मजदूर लोग ने, मेछी जी का भी वाड़ आ, तो जे जग्गा जी भी आ गए तो उन्हों का भी वाड़ है। कांग्रेसी कौंसलर हाँ, टारगेट मेरे तो पहला भी थोनों पता, इन्होंने एक बिजली वाला करवाया सी 1.5-2 लाख का जुर्माना, हूँ मैनू थ्रैट कॉल्स भी आउंदियां MLA वालों, मैं यदि बकायदा एप्लीकेशन SSP साहब नूं भी दूंगा, कल नूं मेरी जान माल नूं कोई नुकसान हुंदा तां उहदी जिम्मेवार MLA सरबजीत कौर माणूके आ, ठीक है जी। मैनूं बहुत थ्रैट कॉल्स आउंदियां, मेरी कल नूं जान माल दा नुकसान होया तां इह जिम्मेवार आ। बस हुण मेरी हुण प्रॉपर्टी मैनूं कल्ले नूं नोटिस नहीं आया, नोटिस आया सारिआं नूं जिन्हां कोले 1970-70-60-60 दीआं रजिस्ट्रियां, उर्दू वालीआं रजिस्ट्रियां, ਤੁਹਾਨੂੰ ਮੈਂ ਸ਼ੋਅ ਕਰ ਸਕਦਾ, ਮੇਰੇ ਕੋਲ ਉਰਦੂ ਵਾਲੀਆਂ ਰਜਿਸਟਰੀਆਂ ਵੀ ਹੈਗੀਆਂ, ਅਤੇ ਉਰਦੂ ਵਾਲੀਆਂ ਰਜਿਸਟਰੀਆਂ ਮਤਲਬ 70-60-60 ਸਾਲ ਦੀਆਂ ਰਜਿਸਟਰੀਆਂ ਹੋਈਆਂ, ਕੁਝ ਇਹੋ ਜਿਹੇ ਘਰ ਮਤਲਬ ਜਿਨ੍ਹਾਂ ਕੋਲ ਹੈਗੇ ਉਹਨਾਂ ਨੂੰ ਨੋਟਿਸ ਕੱਢਣ ਦਾ ਕੋਈ ਤੁੱਕ ਨਹੀਂ ਬਣਦਾ। ਮੇਰੇ ਕੋਲ ਜਿਹੜੀ ਮੇਰੀ ਸਵੇਰੇ ਅੱਜ ਇਹ ਸਿਆਸਤ ਦੀਆਂ ਜਿਹੜੀਆਂ ਰੋਟੀਆਂ ਸੇਕੀਆਂ ਗਈਆਂ ਨਾ, ਅੱਜ ਸਵੇਰੇ MLA ਸਾਹਿਬਾਂ ਦਾ ਕੀ ਕਹਿਣਾ ਸੀਗਾ ਮੇਰੇ ਜਿਹੜੇ ਲੋਕਾਂ ਨੂੰ, ਤੁਹਾਡੇ ਨੋਟਿਸ ਤੁਹਾਨੂੰ ਕੁਛ ਨਹੀਂ ਹੁੰਦਾ, ਕਹਿੰਦੀ ਜਿਹੜੇ ਇੱਥੇ ਵੱਡੇ ਵੱਡੇ ਮਾਲ ਬਣੇ ਆ ਨਾ ਮੈਂ ਉਹ ਹਟਾਉਣੇ ਆ, ਉਹ ਸਿਰਫ ਵੱਡੀ ਮਾਲ ਵਾਲੀ ਬਿਲਡਿੰਗ ਜੇ ਮੇਰੀ ਚੁੱਭਦੀ ਆ ਤੈਨੂੰ, ਤੂੰ ਮੇਰੇ ਨਾਲ, ਮੈਂ ਕਹਿੰਦਾ ਤੂੰ ਇਹਨਾਂ ਲੋਕਾਂ ਨੂੰ ਛੱਡ ਯਾਰ, ਢਾ ਮੇਰਾ ਇਕੱਲੇ ਦਾ ਢਾ। ਮੇਰੇ ਕੋਲ 1 ਮਿੰਟ, ਜਿਹੜੀ ਉਹ ਪ੍ਰੋਪਰਟੀ ਆ, ਇੱਕ ਪ੍ਰੋਪਰਟੀ ਮੇਰੇ ਮਦਰ ਦੇ ਨਾਮ 'ਤੇ ਆ ਸ਼੍ਰੀਮਤੀ ਅਨੀਤਾ ਰਾਣੀ ਜੀ ਦੇ ਨਾਮ 'ਤੇ, ਦੂਸਰੀ ਪ੍ਰੋਪਰਟੀ ਮੇਰੇ ਫਾਦਰ ਸਾਹਿਬ ਦੇ ਨਾਮ 'ਤੇ ਆ ਸ਼੍ਰੀ ਰਕੇਸ਼ ਕੁਮਾਰ ਜੀ ਦੇ ਨਾਮ 'ਤੇ, ਠੀਕ ਹੈ ਜੀ। ਅਸੀਂ ਅੱਜ ਦੇ ਨਹੀਂ ਬੈਠੇ, ਮੇਰੇ ਦਾਦਾ ਜੀ ਇੱਥੇ 60-60 ਸਾਲ ਤੋਂ ਸਾਡੀਆਂ ਡੈਰੀਆਂ, ਸਾਡੇ ਨਾ 4 ਪਿੰਡਾਂ 'ਚੋਂ ਇੱਥੋਂ
ਮੱਲਾ ਡੱਲਾ ਸਾਡੇ ਚੌਵਾਂ ਪਿੰਡਾਂ 'ਚੋਂ ਕਾਕਾ ਵਪਾਰੀ ਦਾ ਨਾਮ ਲੈ ਕੇ ਪੁੱਛ ਲਿਓ ਮੇਰੇ ਫਾਦਰ ਸਾਹਿਬ ਬਾਰੇ, ਤੁਹਾਨੂੰ ਇਕੱਲਾ ਇਕੱਲਾ ਜਵਾਕ ਵੀ ਦੱਸ ਦੂਗਾ ਵੀ ਮੇਰੇ ਫਾਦਰ ਸਾਹਿਬ ਦੀ ਕਿੰਨੀ ਕ੍ਰੈਪ ਆ ਡੇਰੇ 'ਤੇ। ਹੁਣ ਸਵੇਰੇ ਕੀ ਕਿਹਾ ਕਿ ਮੇਰਾ ਢਾ ਦੇਣਾ, ਹੁਣ ਰਜਿਸਟਰੀਆਂ ਮੇਰੇ ਕੋਲ, ਰਜਿਸਟਰੀ ਵੀ ਆ ਬਕਾਇਦਾ, ਇਹਦੇ ਨਕਸ਼ੇ ਤੱਕ ਪਾਸ ਨੇ। ਜੇ ਮੈਂ ਗਲਤ ਹੋਵਾਂ ਤਾਂ ਮੈਨੂੰ ਮੇਰੇ ਤਾਂ ਨਾਮ 'ਤੇ ਤਾਂ ਕੋਈ ਪ੍ਰੋਪਰਟੀ ਹੈ ਨਹੀਂ। ਮੈਂ ਇਲੈਕਸ਼ਨ ਲੜਨ ਲੱਗਿਆ, ਮੈਂ ਆਪਣੇ ਮਦਰ ਫਾਦਰ ਦੀ ਵੀ ਪ੍ਰੋਪਰਟੀ ਚਲੋ ਟੈਂਡਰ ਕੀਤੀ, ਵੈਸੇ ਮੇਰਾ ਬਣਦਾ ਨਹੀਂ ਕਿਉਂਕਿ ਇਲੈਕਸ਼ਨ ਮੈਂ ਲੜਨਾ ਹੈ। ਮੈਂ ਖੜ੍ਹਾ ਜੀ, ਖੜ੍ਹਾ ਜਿਹੜੇ ਉਹਨਾਂ ਦੇ ਨੋਟਿਸ ਆ, ਉਹਨਾਂ ਦੇ ਜਿਹੜੀਆਂ ਓਬਜੈਕਸ਼ਨਾਂ ਰੇਜ਼ ਕਰਨੀਆਂ, ਐਜ਼ ਐਨ ਐਡਵੋਕੇਟ, ਐਜ਼ ਐਨ ਉਹਨਾਂ ਦਾ ਬੇਟਾ ਅਤੇ ਐਜ਼ ਐਨ ਉਹਨਾਂ ਦਾ ਭਰਾ, ਅਤੇ ਜਿਹੜੇ ਮੇਰੇ ਨਾਲ ਮੇਰੇ ਜੱਗਾ ਜੀ ਜਾਂ ਮੇਰੇ ਭਰਾ ਖੜ੍ਹੇ ਨੇ, ਇਹਨਾਂ ਮੇਰੀਆਂ ਬਾਹਾਂ ਨੇ, ਇਹਨਾਂ ਦਾ ਮੈਨੂੰ ਪੂਰਾ ਸਾਥ ਆ, ਠੀਕ ਹੈ ਜੀ। ਇਹਨਾਂ ਦੇ ਸਾਥ 'ਤੇ ਮੈਂ ਰਿਪਲਾਈ ਤਿਆਰ ਕਰਾ ਰਿਹਾ, ਕਿਸੇ ਤੋਂ ਕੋਈ ਫੀਸ ਨਹੀਂ। ਉਹਨਾਂ ਦੇ ਜਿਹੜੇ ਓਬਜੈਕਸ਼ਨ ਆ ਰਜਿਸਟਰੀਆਂ ਸਣੇ, ਓਬਜੈਕਸ਼ਨ ਜਿਹੜੇ ਵੀ ਹੈਗੇ ਆ, ਲਗਾ ਕੇ ਉਹਨਾਂ ਦਾ ਰਿਪਲਾਈ ਮੈਂ ਅੱਜ ਤਿਆਰ ਕਰ ਲਾਂ। ਹੁਣ ਧੱਕਾ ਹੋ ਰਿਹਾ ਜੀ, ਮੈਂ ਦੱਸਦਾ, ਨੋਟਿਸ ਹੈਗਾ ਜਿਹੜਾ ਇਹਨਾਂ ਨੇ ਨੋਟਿਸ ਕੱਟਿਆ, ਉਹ ਇਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ, ਇਹਨਾਂ ਨੂੰ ਪੁੱਛ ਲਓ ਇਹਨਾਂ ਨੂੰ ਕਿਸੇ ਨੇ ਅੰਗੂਠੇ ਲਾਏ ਆ। ਨੋਟਿਸ ਕੱਟਿਆ ਹੋਇਆ 19/7/2024 ਦਾ, ਜਦੋਂ ਕਿ ਸਰਵ ਕਦੋਂ ਕਰ ਰਹੇ ਆ, ਕੱਲ੍ਹ ਕਿੰਨੀ ਸੀ, 1/8/24, ਉਹ 'ਚ 19/7/24 ਵਾਲੇ ਨੋਟਿਸ ਕਹਿੰਦੇ 3 ਦਿਨਾਂ ਦਾ ਟਾਈਮ ਆ, ਜਦਕਿ ਨੋਟਿਸ ਤਾਂ ਕੱਲ੍ਹ ਰਿਸੀਵ ਹੋ ਰਿਹਾ ਬਕਾਇਦਾ। ਮੈਨੂੰ ਨਹੀਂ ਹਜੇ ਕੋਈ ਨੋਟਿਸ ਆਇਆ, ਮੈਨੂੰ ਦਿੱਤਾ ਨਹੀਂ ਨੋਟਿਸ, ਇਹਨਾਂ ਸਾਰਿਆਂ ਨੂੰ ਆਇਆ ਆਜੂਗਾ, ਬਟ ਮੈਂ ਉਹਦਾ ਜੋ ਵੀ ਕਾਨੂੰਨੀ ਲੜਾਈ ਆ ਉਹਦੀ ਮੈਂ ਲੜਨ ਲਈ ਤਿਆਰ ਹਾਂ। ਬਸ ਪ੍ਰੋਬਲਮ ਆਈ ਹੈ ਤੁਹਾਨੂੰ? ਹਾਂਜੀ, ਕੀ ਸਮੱਸਿਆ ਤੁਹਾਨੂੰ ਇੱਥੇ ਆਈ ਹੈ, ਕੋਈ ਨੋਟਿਸ ਆਇਆ ਤੁਹਾਨੂੰ? ਹਾਂਜੀ, ਨੋਟਿਸ ਤਾਂ ਆਇਆ ਵਾ। ਕੀ ਹੈ, ਕੀ ਨੋਟਿਸ? ਉਹਨਾਂ ਨੇ ਸਾਨੂੰ ਦੱਸਿਆ ਨੀਗਾ, ਉਹ ਕਹਿੰਦੇ ਵੀ ਪੜ੍ਹ ਆਪੇ ਲਿਓ ਅਤੇ ਸਾਈਨ ਇਕੱਲੇ ਕਰ ਦਿਓ। ਹਾਂਜੀ, ਸਾਈਨ ਕਰਾ ਲਿਆ, ਬਾਅਦ 'ਚ ਕਹਿੰਦੇ ਆਪ ਵੀ ਇੱਕ ਦੂਜੇ ਨੂੰ ਪੜ੍ਹ ਪੜ੍ਹ ਦੱਸ ਦਿਓ। ਠੀਕ ਹੈ, ਵੀ 3 ਦਿਨਾਂ 'ਚ ਦੀ ਇਹ ਖਾਲੀ ਕਰਨੀ ਆ। ਕੀ ਖਾਲੀ ਕਰਨੇ ਤੁਹਾਡੇ? ਤੁਹਾਡੇ ਜਿੰਨੇ ਘਰ ਬਣੇ ਹੋਏ ਆ ਸਾਰੇ? ਅੱਛਾ ਜੀ। ਕਹਿੰਦੇ ਵੀ ਜੇ ਨਾ ਖਾਲੀ ਕੀਤੇ ਫਿਰ ਤੁਹਾਡੇ ਤੇ ਕਾਰਵਾਈ ਹੋਊਗੀ, ਜੇਲ੍ਹ ਜਾਓਗੇ 3-3 ਸਾਲ ਦੀ ਖਾਤਰ। ਅੱਛਾ ਜੀ, ਮਤਲਬ ਕੀ ਕਹਿੰਦੇ ਤੁਹਾਡੇ ਸਾਰੇ ਨਜਾਇਜ਼ ਬਣੇ ਹੋਏ ਆ ਘਰ? ਹਾਂਜੀ, ਕਹਿੰਦਾ ਕਬਜ਼ਾ ਕੀਤਾ ਹੋਇਆ ਤੁਹਾਡਾ ਛੱਪੜ ਤੇ। ਹਾਂਜੀ, ਤੇ ਕਦੋਂ ਦੇ ਰਹਿ ਰਹੇ ਹੋ ਤੁਸੀਂ ਇੱਥੇ? 70-70 ਸਾਲ ਦੇ, 60-60 ਸਾਲ ਦੇ ਰਹਿੰਦੇ ਆ ਜੀ ਇੱਥੇ। ਠੀਕ ਹੈ ਜੀ, ਤੇ ਵਿੱਚ ਡੇਰੇ ਨੂੰ ਵੀ ਆਰਡਰ ਆ ਗਏ ਆ? ਹਾਂਜੀ, ਸਾਰੇ ਡੇਰੇ ਨੂੰ ਵੀ ਆਰਡਰ ਆਏ, ਡੇਰੇ ਤੋਂ ਸਾਡਾ ਕੰਮ ਸਾਰਾ ਸੈੱਟ ਹੋਣਾ। ਠੀਕ ਹੈ, ਮਤਲਬ ਧੱਕਾ ਹੋ ਰਿਹਾ ਤੁਹਾਡੇ ਨਾਲ? ਧੱਕਾ ਹੋ ਰਿਹਾ ਵਾ। ਠੀਕ, ਕੀ ਗੱਲ ਹੈ? ਸਾਨੂੰ ਇਹਨਾਂ ਨੇ ਹਾਲੇ ਉਠਾਇਆ ਗਿਆ ਵਾ, ਤਾਂ ਇਹਨਾਂ ਨੂੰ ਅਸੀਂ, ਸਾਡੇ ਪਹਿਲੋਂ ਪੁਰਾਣੇ ਬਜ਼ੁਰਗ ਇੱਥੇ ਰਹਿੰਦੇ ਰਹੇ ਆ, ਹੁਣ ਅਸੀਂ ਵੀ, ਸਾਡੀਆਂ ਵੀ 30 ਸਾਲ ਦੀਆਂ ਉਮਰਾਂ ਹੋ ਗਈਆਂ ਵਾ, ਸਾਡਾ ਮਾਂ ਪਿਓ ਇੱਥੇ ਰਹੇ ਆ ਸਾਰੇ, ਅਤੇ ਪਰ ਅੱਜ ਹੁਣ ਸਾਨੂੰ ਉਠਾਇਆ ਜਾ ਰਿਹਾ ਵਾ, ਅਤੇ ਇਸ ਕਰਕੇ ਸਾਨੂੰ ਇਹੀ ਸਾਨਾ ਵਾ, ਸਾਡਾ ਹੱਕ ਮਿਲ ਜਾਵੇ ਸਾਨੂੰ। ਹਾਂ, ਸਾਨੂੰ ਸਾਰੇ ਉਹਨਾਂ ਨੇ 3 ਦਿਨ ਦਿੱਤੇ ਆ, 3 ਦਿਨਾਂ ਦੇ ਵਿੱਚ ਕਹਿੰਦੇ ਤੁਸੀਂ ਆਪਣਾ ਇਹਨਾਂ ਨਾਲ ਖਾਲੀ ਕਰ ਦਿਓ ਜਗ੍ਹਾ, ਪਰ ਅਸੀਂ 3 ਦਿਨਾਂ ਵਿੱਚ ਕੀ ਕਰ ਸਕਦੇ ਹਾਂ, ਹੁਣ ਅਸੀਂ ਆਪਣੇ ਬੱਚੇ ਕਿੱਥੇ ਲਿਜਾਵਾਂਗੇ? ਕਦੋਂ ਆਇਆ ਨੋਟਿਸ ਤੁਹਾਨੂੰ? ਨੋਟਿਸ ਸਾਨੂੰ ਕੱਲ੍ਹ ਆਏ ਆ। ਕੱਲ੍ਹ ਆਏ ਆ, ਕੀ ਕਹਿੰਦੇ ਤੁਹਾਡੇ ਘਰ ਤੋੜ ਦੇਣੇ ਆ ਅਸੀਂ? ਹਾਂਜੀ, ਉਹ ਕਹਿੰਦੇ ਜੇ ਨਾ ਤੁਸੀਂ ਤੋੜੇ ਤਾਂ ਅਸੀਂ ਆਪ ਤੋੜਾਂਗੇ, ਨਾਲੇ ਤੁਹਾਨੂੰ ਖਰਚਾ ਲਵਾਂਗੇ, ਪਰ ਖਰਚਾ ਕਿੱਥੋਂ ਦੇ ਦਾਂਗੇ, ਸਾਡੇ ਸਾਡੇ ਬੱਚਿਆਂ ਦਾ ਕੁਝ ਹੈ ਹੀ ਨਹੀਂ ਹੁਣ ਹਾਲੇ। ਤੇ ਮੰਗਲਗਿਰੀ ਡੇਰੇ ਨੂੰ ਢਾਉਂਦੇ ਆਰਡਰ ਆਏ ਆ? ਕਹਿੰਦੇ ਸਾਰੇ ਢਾਉਣਗੇ ਮੰਗਲਗਿਰੀ ਡੇਰੇ, ਗੁਰਦੁਆਰਾ। ਠੀਕ, ਗੁਰਦੁਆਰੇ ਨੂੰ ਵੀ ਢਾਉਣਾ ਵਾ ਸਾਰੇ ਖਾਸੇ ਨੂੰ, ਕਹਿੰਦੇ ਭਦਰਕਾਲੀ ਵਾਲੀ ਸਾਰੇ। ਠੀਕ, ਹਾਂਜੀ। ਗੱਲ ਉਹ ਆ ਜੀ, ਅਸੀਂ ਅੱਜ ਤੋਂ 50-60 ਸਾਲ ਦੇ ਇੱਥੇ ਰਹਿ ਰਹੇ ਹਾਂ, ਸਾਡੀ ਚੌਥੀ ਪੀੜ੍ਹੀ ਹੋ ਚੱਲੀ ਜੀ ਇੱਥੇ। ਅੱਜ ਸਾਡੇ ਨਗਰ ਕੌਂਸਲ ਸਾਡੇ ਨਾਲ ਧੱਕਾ ਕਰ ਰਹੀ ਹੈ, ਉਹ ਕਹਿੰਦੇ ਵੀ ਤੁਸੀਂ ਮਕਾਨ ਆਪਣੇ ਖਾਲੀ ਕਰੋ, ਜੇ ਤੁਸੀਂ ਆਪ ਖਾਲੀ ਕਰ ਲਓਗੇ ਤਾਂ ਠੀਕ ਆ, ਨਹੀਂ ਫਿਰ ਅਸੀਂ ਮਕਾਨਾਂ ਨੂੰ ਤੋੜਾਂਗੇ। ਅਤੇ ਦਿਨ ਦਿੱਤੇ ਸਾਨੂੰ 3 ਕੱਲ੍ਹ ਸਾਨੂੰ ਨੋਟਿਸ ਭੇਜੇ। ਅੱਛਾ ਜੀ, ਹਾਂਜੀ, ਦੇਖੋ ਅਸੀਂ 50-60 ਸਾਲ ਦੇ ਰਹਿ ਰਹੇ ਹਾਂ, ਅੱਜ ਅਸੀਂ ਇਸ ਵਾਸਤੇ ਕਿੱਥੇ ਕਿਹੜੇ ਪਾਸੇ ਨੂੰ ਜਾਈਏ ਜੀ? ਅਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ? ਮੰਗ ਅਸੀਂ ਇਹੀ ਕਰਦੇ ਹਾਂ ਵੀ ਜਿੰਨੇ ਸਾਡੇ ਘਰ ਸਾਰੀ ਲਾਈਨ ਬੈਠੀ ਆ, ਉਹ ਸਾਡੇ ਘਰ ਸਾਰੇ ਬਚੇ ਰਹਿਣ, ਕਿਸੇ ਨੂੰ ਕੁਛ ਨਾ ਹੋਵੇ, ਤਾਂ ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ। ਦੇਖੋ ਪਤਾ ਗੱਲ ਕੀ, ਸਾਡੇ ਨਾਲ ਨਜਾਇਜ਼ ਬਿਲਕੁਲ ਧੱਕਾ ਕਰਦੇ ਜੀ ਨਗਰ ਕੌਂਸਲ। ਠੀਕ ਹੈ,
ਮੰਗਲਗਿਰੀ ਡੇਰੇ ਦਾ ਜਿਹੜਾ ਮਸਲਾ ਉੱਠ ਕੇ ਸਾਹਮਣੇ ਆਇਆ ਜੀ, ਨਜਾਇਜ਼ ਕਬਜ਼ੇ ਦੇ ਮਾਮਲੇ ਨੂੰ ਲੈ ਕੇ ਨਗਰ ਕੌਂਸਲ ਨੇ ਨੋਟਿਸ ਜਾਰੀ ਕੀਤੇ ਆ, ਕੀ ਹੈ ਕੀ ਇਹ ਮਾਮਲਾ? ਤੁਸੀਂ ਇਸ ਗੱਲ ਦਾ ਵਿਰੋਧ ਕਰਦੇ ਹੋ ਜਾਂ ਲੋਕਾਂ ਦੇ ਨਾਲ ਕਿਵੇਂ ਹੁਣ ਖੜੋਗੇ? ਅਸੀਂ ਲੋਕਾਂ ਦੇ ਨਾਲ ਖੜੇ ਹਾਂ, ਠੋਕ ਕੇ ਖੜੇ ਹਾਂ। ਇਹ ਜਿਹੜੇ ਡਰਾਮੇਬਾਜ਼ੀ ਕਰ ਰਹੀ ਹੈ ਸਰਕਾਰ ਦੇ ਪ੍ਰੈਸਰ ਦੇ ਥੱਲੇ ਆ ਕੇ ਇਹ ਅਫਸਰ ਕਰ ਰਹੇ ਆ ਕਿ ਲੋਕਾਂ ਨੂੰ ਨੋਟਸ ਕੱਢ ਦਿਓ। ਨੋਟਸ ਵੀ ਤਾਂ ਪਹਿਲਾਂ ਦੇ ਕੱਢੇ ਹੋਏ ਆ, 19 ਤਰੀਕ ਦੇ ਹਿਮਾਂਸ਼ੂ ਜੀ ਦੱਸਦੇ ਆ ਵਕੀਲ ਸਾਹਿਬ ਕਿ ਪੁਰਾਣੇ ਕੱਢੇ ਹੋਏ ਆ ਅਤੇ ਦਿੱਤੇ ਕੱਲ੍ਹ ਆ। ਪਹਿਲੀ ਗੱਲ ਤਾਂ ਜਿਹੜੇ 1970 ਦੀਆਂ ਰਜਿਸਟਰੀਆਂ ਹੋਈਆਂ ਹੋਈਆਂ ਅਤੇ ਅੱਜ ਪ੍ਰਸ਼ਾਸਨ ਨੂੰ ਚੇਤਾ ਆ ਉਰਦੂ ਵਾਲੀਆਂ, ਅਤੇ ਅੱਜ ਇਹ ਕਹਿੰਦੇ ਜਾਲੀ ਆ। ਅਸੀਂ ਲੋਕਾਂ ਦੇ ਜਿਹੜੇ ਘਰਾਂ 'ਤੇ ਜਿੱਥੇ ਵੀ ਉਹ ਬੈਠੇ ਆ, ਅਸੀਂ ਉਹਨਾਂ ਨੂੰ ਉੱਥੋਂ ਉੱਠਣ ਨਹੀਂ ਦੇਵਾਂਗੇ। ਉਹਨਾਂ ਦੇ ਨਾਲ ਖੜ੍ਹੇ ਹਾਂ, ਉਹਨਾਂ ਨੂੰ ਨਾ ਕੋਈ ਉਠਾ ਸਕਦਾ, ਪਹਿਲੀ ਗੱਲ। ਦੂਜੀ ਗੱਲ, ਸਾਡੇ ਪ੍ਰਧਾਨ ਜੀ ਆ MP ਸਾਹਿਬ ਰਾਜਾ ਬੜਿੰਗ ਜੀ, ਉਹ ਤੁਹਾਨੂੰ ਪਤਾ ਸੈਸ਼ਨ ਚੱਲਦਾ, ਉੱਥੇ ਗਏ ਹੋਏ ਆ। ਉਹਨਾਂ ਦੇ ਕੱਲ੍ਹ ਰਾਤ ਤੋਂ ਮੇਰੇ ਨਾਲ ਲਗਾਤਾਰ ਰਾਬਤਾ ਕਾਇਮ ਆ, ਉਹ ਵੀ ਆਉਣਗੇ। ਆ ਸਾਡੇ ਭਰਾ ਹਿਮਾਂਸ਼ੂ ਜੀ ਆ ਜਿਹੜੇ, ਇਹਨਾਂ ਦੇ ਸਪੈਸ਼ਲ ਇਹਨਾਂ ਦਾ ਨਾਂ ਲਿਆ ਗਿਆ ਕਿ ਹਿਮਾਂਸ਼ੂ ਦਾ ਮਾਲ ਢਾਇਆ ਜਾਊਗਾ, ਜੇ ਇਹਨਾਂ 'ਚ ਜੋਤਾ ਤਾਂ ਉੱਥੇ ਆ ਜਾਣਾ, ਅਸੀਂ ਉੱਥੇ ਚੱਲੇ ਹਾਂ। ਆਹ ਦਿਖਾਓ ਰਜਿਸਟਰੀਆਂ ਜੀ, ਇਹ ਪ੍ਰੋਪਰ ਰਜਿਸਟਰੀਆਂ ਵਾਲੇ ਰਜਿਸਟਰੀਆਂ ਹੋਈਆਂ ਹੋਈਆਂ ਇਹਨਾਂ ਦੀਆਂ, ਰਜਿਸਟਰੀਆਂ ਤੋਂ ਬਿਨਾਂ ਨਹੀਂ ਹੋਇਆ। ਇਹ ਲੋਕਾਂ ਨੂੰ ਪਤਾ ਕੀ ਆ, ਹਾਂ ਨਕਸ਼ੇ ਦੇਖੋ ਪਾਸ ਕੀਤੇ ਹੋਏ, ਇਹਨਾਂ ਦੇ ਰਸੀਦਾਂ ਕੱਟੀਆਂ ਹੋਈਆਂ, ਉਸ ਤੋਂ ਬਾਅਦ ਰਜਿਸਟਰੀਆਂ ਹੋਈਆਂ ਹੋਈਆਂ। ਇਹ ਥੋੜ੍ਹੋ ਅੱਜ ਵੀ ਜਿਹੜੇ ਕੋਈ ਬੰਦਾ ਕਾਂਗਰਸ ਦਾ ਤਾਂ ਉਹਦੇ ਤੁਸੀਂ ਆ ਟੈਕਸ, ਉਸ ਤੋਂ ਬਾਅਦ ਤੁਸੀਂ ਉਹਦੇ ਵੀ ਘਰ ਢਾ ਦੋਗੇ, ਉਹਦੇ ਮਕਾਨ ਢਾ ਦੋਗੇ, ਇਹੋ ਜਿਹੇ ਦਬਕੇ ਦੇ ਕੇ। ਇਹ ਬਦਲੇ ਵਾਲੇ ਨਹੀਂ, ਇਹ ਜਿਹੜੇ ਤੁਗਲਕੀ ਕਰਦੇ ਆ ਕਹਿੰਦਾ ਇਹ ਫਰਮਾਨ, ਇਹ ਨਾ ਪਹਿਲਾਂ ਚੱਲੇ ਆ, ਇਹ ਸਰਕਾਰਾਂ ਆਉਂਦੀਆਂ ਜਾਂਦੀਆਂ ਹੀ ਰਹਿੰਦੀਆਂ। ਬੰਦਾ ਥੋੜ੍ਹਾ ਜਿਹਾ ਆਪਦੇ ਮਿਆਨ 'ਚ ਰਹੇ ਚੰਗਾ ਹੁੰਦਾ, ਇਸ ਕਰਕੇ ਅਸੀਂ ਥੋੜ੍ਹੇ ਜਿਹੇ ਨਿਮਰਤਾ ਨਾਲ ਚੱਲਦੇ ਹਾਂ ਵੀ ਆਪਣਾ ਆਪਦਾ ਭਾਈਚਾਰਾ ਵਾ। ਅਸੀਂ ਜਗਰਾਓਂ ਸ਼ਹਿਰ ਦੀ ਜਿਹੜੀ ਸਥਿਤੀ ਆ, ਅਸੀਂ ਉਹਨੂੰ ਖਰਾਬ ਨਹੀਂ ਕਰਨਾ ਚਾਹੁੰਦੇ। ਲੋਕਾਂ ਦੇ ਵਿੱਚ ਤੁਸੀਂ ਦੇਖਿਆ ਕਿੰਨਾ ਵਿਦਰੋਹ ਆ ਸਰਕਾਰ ਦੇ ਵਿਰੁੱਧ। ਕੱਲ੍ਹ ਬੀਬੀਆਂ ਨੇ ਕਿਵੇਂ ਉਲਟ, ਖਾਸ ਕਰਕੇ ਇੱਥੋਂ ਦੇ ਜਿਹੜੇ ਨੁਮਾਇੰਦੇ ਉਹਨਾਂ ਦੇ ਉਲਟ ਬੋਲੇ ਆ। ਉਹ ਇਸ ਕਰਕੇ ਬੋਲੇ ਆ ਕਿਉਂਕਿ ਇਹ ਜਿਹੜੀ ਧੱਕੇਸ਼ਾਹੀ ਆ ਨਾ, ਇਹ ਕਿਸੇ ਹੱਦ ਤੀਕਰ ਹੁੰਦੀ ਆ। ਜੇ ਤੁਹਾਡੇ ਕੋਲ ਪਰਮਾਤਮਾ ਨੇ ਕੋਈ ਪਾਵਰ ਬਖਸ਼ੀ ਆ ਤਾਂ ਉਹਨੂੰ ਸਿੱਧੇ ਰਾਹ ਲਾਓ, ਉਹਨੂੰ ਪੁੱਠੇ ਪਾਸੇ ਲੋਕਾਂ ਦਾ ਨਾ ਗਲ ਘੁੱਟ ਕੇ ਉਹਨਾਂ ਦਾ ਖੂਨ ਚੂਸਣ ਵਾਲੀਆਂ ਗੱਲਾਂ ਨਾ ਕਰੋ। ਪਹਿਲਾਂ ਵੀ ਇੱਥੇ ਕਈਆਂ ਨੇ ਕਬਜ਼ੇ ਕਰਨ ਦੀ ਕੋਸ਼ਿਸ਼ ਕੀਤੀ ਆ ਅਤੇ ਉਹ ਤਾਂ ਹੋਏ ਨਹੀਂ। ਹੁਣ ਇਹ ਸਰਕਾਰ ਦੇ ਥਰੂ ਕਰਨ ਨੂੰ ਫਿਰਦੇ, ਅਸੀਂ ਹੁਣ ਨਹੀਂ ਦੇਵਾਂਗੇ। ਅਸੀਂ ਲੋਕਾਂ ਦੇ ਨਾਲ ਖੜ੍ਹੇ ਹਾਂ ਅਤੇ ਬੜਿੰਗ ਸਾਹਿਬ ਵੀ 2-4 ਦਿਨ ਦੇ ਵਿੱਚ ਇੱਥੇ ਦੁਬਾਰੇ ਆਉਣਗੇ ਅਤੇ ਉਹਨਾਂ ਨਾਲ ਵੀ ਸਾਡਾ ਰਾਬਤਾ ਕਾਇਮ ਚੱਲ ਹੋ ਰਿਹਾ ਜੀ। ਸਰ ਅੱਜ ਇੱਕ ਇਕੱਠ ਹੋਇਆ ਸੀਗਾ ਮੰਗਲਗਿਰੀ ਡੇਰੇ ਦੇ ਨਾਲ, ਜਿਹੜਾ ਏਰੀਆ ਸਾਰਾ ਮਹੱਲਾ ਹੈਗਾ, ਤਕਰੀਬਨ 50 ਕੁ ਘਰ ਹੈਗੇ ਆ, ਵੀ ਉਹਨਾਂ ਨੂੰ ਢਾਉਣ ਦੇ ਆਰਡਰ ਨਗਰ ਕੌਂਸਲ ਵੱਲੋਂ ਜਾਰੀ ਹੋਇਆ। ਸਰ ਇਹ ਕੀ ਮਾਮਲਾ ਇਹ, ਮਤਲਬ ਵੀ ਉਹ ਨਜਾਇਜ਼ ਬਣਿਆ ਹੋਇਆ ਸਾਰਾ ਕੁਝ ਜੀ? ਇਹ ਜੀ, ਇਹ ਇੱਕ ਇੱਥੇ ਜਿਹੜਾ ਛੱਪੜ ਹੈ ਪੁਰਾਣਾ, ਉਹਦੇ ਨੇੜੇ ਇੱਕ ਮੰਦਿਰ ਪਹਿਲਾਂ ਤਾਂ ਸ਼ੁਰੂਆਤ ਹੋਈ ਸੀ ਬਹੁਤ ਥੋੜ੍ਹਾ ਏਰੀਏ ਤੋਂ, ਉਹ ਵੱਧਦਾ ਵੱਧਦਾ ਕਾਫੀ ਪਿੱਛੇ ਤੱਕ ਚਲਾ ਗਿਆ। ਉਹਨਾਂ ਦੇ ਜਿਹੜੇ ਪ੍ਰਧਾਨ ਨੇ ਪਰਾਸ਼ਰਦੇਵ ਸ਼ਰਮਾ ਜੀ, ਉਹਨਾਂ ਨੇ ਇੱਕ NGT ਦੇ ਵਿੱਚ ਅਪੀਲ ਪਾਤੀ ਹੈ, ਐਪਲੀਕੇਸ਼ਨ ਦਿੱਤੀ ਹੋਈ ਹੈ ਕਿ ਇੱਥੇ ਸਫਾਈ ਨਹੀਂ ਹੋ ਰਹੀ ਅਤੇ ਇਹਨੂੰ ਸਫਾਈ ਕਰਾਈ ਜਾਏ, ਸਾਰਾ ਛੱਪੜ ਸਾਫ਼ ਕਰਾਇਆ ਜਾਏ, ਸ਼ਹਿਰ ਦਾ ਜਿਹੜਾ ਗੰਦਾ ਪਾਣੀ ਦੀ ਨਿਕਾਸੀ ਦਾ ਕੁਛ ਕੀਤਾ ਜਾਏ। ਚਲੋ ਕਾਫੀ ਕੁਛ ਹੈ, ਚੰਗੀਆਂ ਚੀਜ਼ਾਂ ਵੀ ਨੇ ਉਸ ਪਟੀਸ਼ਨ 'ਚ, ਬਟ ਉਹਦੇ ਵਿੱਚ ਜਿਹੜੇ ਮਾਨਯੋਗ NGT ਵੱਲੋਂ ਇਹ ਨਿਰਦੇਸ਼ ਹੋਏ ਸੀਗੇ ਕਿ ਇਹਨੂੰ ਇਮੀਡੀਏਟਲੀ ਕੀਤਾ ਜਾਏ, ਉਹਨੂੰ ਫਿਰ ਖਾਲੀ ਕਰਨ ਲਈ ਉਹ ਉਹਨਾਂ ਨੇ ਸੀਗੇ ਵੀ ਕਿਹੜੀਆਂ ਦਿੱਕਤਾਂ ਨੇ, ਕੀ ਇਹ ਸਾਨੂੰ ਦੱਸੀਆਂ ਜਾਣ। ਉਹਦੇ 'ਚ ਅਸੀਂ ਦੱਸਿਆ ਸੀਗਾ ਵੀ ਇਹਦਾ ਕਾਫੀ ਹਿੱਸਾ ਇਨਕਰੋਚ ਹੋਇਆ ਦਾ, ਇਨਕਰੋਚਮੈਂਟ ਦੇ ਵਿੱਚ ਮੰਦਿਰ ਮੇਜਰ ਚੰਕ ਹੈ। ਬਾਅਦ 'ਚ ਅਸੀਂ ਜਦੋਂ ਡਿਟੇਲ ਦੇਖੀ, ਨਿਸ਼ਾਨਦੇਹੀ ਕਰਾਈ ਤਾਂ ਥੋੜ੍ਹੇ ਘਰ ਵੀ ਉਹ 'ਚ ਨਿਕਲੇ ਨੇ। ਤੋ ਉਸ ਸੰਬੰਧੀ ਇਹ ਹੈ ਕਿ ਸਾਨੂੰ ਇਹ ਨਿਰਦੇਸ਼ ਹੋਏ ਨੇ ਕਿ ਸਾਰਾ ਖਾਲੀ ਕਰਾ ਕੇ ਉਹਨੂੰ ਸਫਾਈ ਕਰਾਈ ਜਾਏ।
ਅਤੇ ਤਾਂ ਕਿ ਦਿੱਕਤ ਨਾ ਆਏ। ਅਤੇ ਜਿਹੜੇ ਪਟੀਸ਼ਨਰ ਨੇ ਪਰਾਸ਼ਰਦੇਵ ਸ਼ਰਮਾ ਜੀ, ਉਹ ਕਾਫੀ ਜ਼ਿਆਦਾ ਅਗਰੈਸਿਵਲੀ ਉਹਨੂੰ ਡੀਲ ਕਰ ਰਹੇ ਸੀਗੇ ਕਿ ਵੀ ਇਹ ਬਿਲਕੁਲ ਇਹਨਾਂ ਦੇ ਵੱਲੋਂ ਕੋਈ ਕੰਮ ਨਹੀਂ ਹੋਇਆ, ਉਹ ਜਿਸ ਦੇ ਚੱਕਰ 'ਚ ਸਾਨੂੰ ਇਹ ਵਾਲੇ ਔਡਰਸ ਹੋਏ ਨੇ। ਅਤੇ ਤਾਂ ਅਸੀਂ ਫਿਰ ਸਾਰਾ ਆਈਡੈਂਟੀਫਾਈ ਕਰਕੇ ਹੁਣ ਜਿਹੜੇ ਨੋਟਿਸਿਸ ਕੀਤੇ ਆ ਉਹ ਉੱਥੇ ਹੀ ਕੀਤੇ ਆ, ਉਹਨਾਂ ਘਰੋਂ ਨਹੀਂ ਕੀਤੇ ਆ ਜਿਹੜੇ ਘਰ ਨਗਰ ਕੌਂਸਲ ਦੀ ਜ਼ਮੀਨ ਦੇ ਵਿੱਚ ਨੇ, ਜਿਹੜਾ ਜਿਹੜਾ ਸਟਰਕਚਰ ਨਗਰ ਕੌਂਸਲ ਦੀ ਜ਼ਮੀਨ ਦੇ ਵਿੱਚ ਆ। ਤਾਂ ਉਸ ਸੰਬੰਧੀ ਨੋਟਿਸ ਕੀਤੇ ਸੀ, ਹਜੇ ਇਹ ਢਾਣ ਨਹੀਂ ਗਏ ਸੀਗੇ ਅੱਜ ਜੀ, ਹਜੇ ਤਾਂ ਉਹਨਾਂ ਨੂੰ ਨੋਟਿਸ ਸਰਵ ਹੋਏ ਨੇ, ਹਜੇ ਤਾਂ ਲੋਕਾਂ ਤੋਂ ਓਬਜੈਕਸ਼ਨ ਰਿਸੀਵ ਕਰ ਰਹੇ ਹਾਂ ਜੀ। ਜੇ ਓਬਜੈਕਸ਼ਨ ਇਹ ਵੀ ਹੋ ਸਕਦਾ, ਕਈ ਵਾਰ ਕੋਈ ਰਿਕਾਰਡ 'ਚ ਕਮੀ ਪੇਸ਼ੀ ਹੁੰਦੀ ਹੈ ਕਿਸੇ ਦੀ, ਜੇ ਕੋਈ ਲੀਗਲ ਸਟਰਕਚਰ ਹੈਗਾ ਤਾਂ ਅਸੀਂ ਉਹਨੂੰ ਕਿਉਂ ਢਾਵਾਂਗੇ ਜੀ, ਪਰ ਜਿਹੜਾ ਇਲੀਗਲ ਸਟਰਕਚਰ ਹੈ ਸਾਡੇ ਸਰਕਾਰ ਦੀ ਜਗ੍ਹਾ 'ਚ ਬਣਿਆ ਉਹ ਤਾਂ ਫਿਰ ਢਾਵਾਂਗੇ ਜੀ। ਠੀਕ ਹੈ ਜੀ। ਦੂਜਾ ਇੱਕ ਉਹਦੇ 'ਚ ਇਹ ਸਟੈਪ ਹੈ ਜਿਹੜਾ ਪਿੱਛੇ ਛੱਪੜ ਦੀ ਸਫਾਈ ਦਾ, ਉਹ ਤਾਂ ਇਨ ਐਨੀ ਕੇਸ ਅਸੀਂ ਕਰਾਉਣੀ ਹੀ ਹੈ, ਅਸੀਂ ਤਾਂ ਇੱਕ ਅਪਰੋਚ ਭਾਲਦੇ ਹਾਂ ਕਿ ਪ੍ਰੋਪਰ ਢੰਗ ਨਾਲ ਉਹ ਸਾਰਾ ਸਾਫ਼ ਹੋ ਜਾਏ ਜੀ। ਉਹ ਹਜੇ ਲੋਕਾਂ ਨੂੰ ਵੀ ਇੰਨਾ ਪੈਨਿਕ 'ਚ ਨਹੀਂ ਜਾਣਾ ਚਾਹੀਦਾ ਜਿੰਨਾ ਅੱਜ ਇਕੱਠ ਹੋਇਆ, ਉੱਥੇ ਰੌਲਾ ਹੋਇਆ, ਲਾਅ ਐਂਡ ਆਰਡਰ ਸਿਚੁਏਸ਼ਨ ਬਣੀ ਹੈ, ਤਾਂ ਉਹ ਸਾਡੇ ਮੱਦੇਨਜ਼ਰ ਹੈਗੀ ਹੈ। ਤਾਂ ਆਪਾਂ ਪਰ ਇੱਕ ਤਰਫਾ ਕਾਰਵਾਈ ਆਪਾਂ ਨਹੀਂ ਕਰ ਸਕਦੇ, ਉਹ ਮੈਂ ਵੀ ਸਮਝਦਾ ਜੀ। ਤਾਂ ਹੀ ਇਹਨਾਂ ਨੂੰ ਕਿਹਾ ਸੀਗਾ ਕਿ ਜਿਹੜੇ ਵੀ ਲੋਕ ਕੋਈ ਉੱਥੇ ਓਬਜੈਕਸ਼ਨ ਦਿੰਦੇ ਆ ਉਹ ਇੱਕ ਵਾਰ ਲੈ ਲਓ ਜੀ, ਫਿਰ ਉਹਦੀ ਅਸੀਂ ਤਫਤੀਸ਼ ਕਰਾਂਗੇ ਜੀ। ਜੀ ਆਫਟਰ ਵੈਰੀਫਿਕੇਸ਼ਨ, ਮਤਲਬ ਜੇ ਉੱਥੇ ਕੋਈ ਇਨਕਲੋਜਮੈਂਟ ਮਿਲੀ ਤਾਂ ਫਿਰ ਉਸ ਨੂੰ ਬਿਲਕੁਲ ਜੀ ਸਾਨੂੰ ਢਾਣੀ ਚਾਹੀਦੀ ਹੈ ਜੀ। ਸਾਡਾ ਸਰਕਾਰ ਦਾ ਕੰਮ ਹੀ ਹੈ ਆਪਣਾ, ਜੇ ਅਸੀਂ ਆਪਣਾ ਲੈਂਡ ਨਹੀਂ ਬਚਾ ਸਕਦੇ, ਆਪਣੀ ਜ਼ਮੀਨ ਨਹੀਂ ਬਚਾ ਸਕਦੇ, ਤਾਂ ਕਿਸੇ ਦਾ ਅਸੀਂ ਕੀ ਕਰ ਸਕਾਂਗੇ। ਤਾਂ ਉਹ ਤਾਂ ਦੇਖੋ ਸਾਡਾ ਫਰਜ਼ ਹੀ ਬਣ ਜਾਏਗਾ, ਜੇ ਸਾਡੀ ਜ਼ਮੀਨ ਦੇ ਵਿੱਚ ਹੈਗਾ ਤਾਂ ਉਹ ਤਾਂ ਕਾਰਵਾਈ ਕਰਨੀ ਪਏਗੀ ਜੀ। ਠੀਕ ਹੈ ਜੀ।